अस्सलाम वालेकुम, सत श्री अकाल सारे वीर, किदा ठीक ने? ते आ जिहड़ा प्रोग्राम भी सावल धामी साहब चला रहे ने, 47 दी वंड दे विछड़े हुए दोस्त आपस च उन्हां दी गलबात करा रहे ने। इस प्रोग्राम दी वजह नाल साडे भी बजुर्ग जिहड़े ने ताया जी, उन्हां दी गल उधर होई अपने पिंड दे विच, ते बड़े खुश ने उदन दे। ते ये जिहड़ा काम कर रहे ने, मालक इन्हां ते मेहर करे, इन्हां दे चैनल नूं दिन दूनी तरह चूनी तरक्की दे मालक। ਸੰਗਾ ਲਾ ਕੇ ਜਵਾੜੇ ਫੜ ਲੈਣੇ ਉਹਨੇ, ਖੁੱਲੀ ਛੱਡ ਕੇ ਨੂਣ ਦੇ ਦਿੰਦਾ, ਏਡਾ ਜਾਨ ਤਕੜਾ ਸੀ। ਆ ਤੇਲੀ ਛੇ ਵਾਰ ਜਵਾਨ ਮੈਂਸ ਨੂੰ ਕਹਿੰਦਾ ਮੈਂ ਭੰਨ ਦੂ ਮੂੰਹ ਭਰ ਛੱਡ ਦੂ ਪਰੇ, ਆ ਰੋਟੀ ਦਿੰਦਾ। ਜਿੱਦਣ ਹੱਥ ਤੇ ਇਹਨੇ ਆ ਗਏ, ਇਹਨਾਂ ਨੇ ਸਾਰਾ ਪਰਿਵਾਰ, ਕੁੜੀਆਂ ਨੇ ਕਹਿਣਾ, ਉਹਨੇ ਮਹਾਮਦੇ ਨੇ ਕਹਿਣਾ, ਕੁੜੀਓ ਬੀਆਂ ਕਿਉਂ ਸੁੰਬਰਦੇ ਹੋ, ਹਾਂਪੀ ਨੇ ਸਹੁਰੀ ਆਉਣਾ, ਉਹਨੇ ਚਾਦਰ ਇਹਨਾਂ ਸਾਰੀਆਂ ਬੀਆਂ ਸੁੰਬਰ ਦੇਣੀਆਂ। ਤੁਹਾਡੀ ਦਾਦੀ ਨੇ ਸਾਡੇ ਤੇ ਬੜੇ ਆਸਾਨ ਕੀਤੇ, नक्शा बदलिया पिया, तेरी मसीत अजे उवें कायम है। ਮਤਲਬ ਸੀਗੇ ਤੁਸੀਂ ਪਿੱਛੋਂ ਲੁਧਿਆਣੇ ਦੇ ਜੀ? ਮੈਂ ਲੁਧਿਆਣਾ ਤਹਿਸੀਲ ਜਗਰਾਓ। ਉੱਧਰ ਕਿਹੜਾ ਚੱਕ ਸੀ ਤੁਹਾਡਾ? 475 ਚੱਕ ਗਿੱਦੜ ਪਿੰਡੀ। ਤੁਸੀਂ ਗਿੱਦੜ ਪਿੰਡੀ ਤੋਂ? ਹਾਂ, ਇਹ ਖੈਰਾ ਦਾ ਪਿੰਡ ਸੀ, ਖੈਰਾ ਗੋਤੀ ਵਾਲਾ ਇੱਥੇ ਬੈਠਾ ਸਾਡਾ ਜ਼ਿਆਦਾ ਗੋਰੀ ਸੀ। ਤੁਸੀਂ ਹੁਣ ਬੁਰਜ ਹਰੀ ਸਿੰਘ ਵਾਲਾ ਆ ਗਏ? ਹਾਂਜੀ, ਇੱਥੇ ਆ ਗਏ।
हलो जी, मैं पहुंचा अज पिंड बुरज हरी सिंह, जिहड़ा कि तहसील रायकोट, जिला लुधियाने का पिंड है जी। ये पिंड गरेवाल ते झल्ली गोद दे जट्टां दा पिंड है। होर बरादरियां चो रमदासिया सिख जी, रमदासिया सिख जिहड़ी कम्यूनिटी है उन्हां दी काफ़ी गिनती है, कुछ मजहबी सिख भी ने। मेरा इत्थे आउण दा मकसद यह है कि यह पिंड एक मशहूर कबड्डी प्लेयर बाबर गुजर के बजुर्गों का पिंड है, तो मैं लभदा लवाउंदा इन्हां बजुर्गों को पहुंचा जिहड़े जद्दी पुश्ती इस पिंड दे ने। पुछदे आ इन्हां नूं कि 47 तो पहला इन्हां दी किन्नियां गजादां ने। बाबे तुहाडा नाम की है जी? प्रीतम सिंह। प्रीतम सिंह गरेवाल फैमिली चो ना जी तुसीं? हां जी। ते गरेवाल साहब दस्सो जी, किन्नी कु उम्र सी तुहाडी जदों रौले पए? 20 साल होगी? नहीं दस दिया, 15 साल ला लो। नहीं 20 साल ते सीगी। 20 साल सीगी, तो फिर तो बहुत बढ़िया गल है जी। पूरा याद है तुम? जब मुसलमान गए उदो का मेरे बड़े मुंडे का साढ़े का जन्म। बबे जो तुम्हारा पिंड आ बुरज हरी सिंह वाला, हाँ जी, ये आले दुआले पिंड कि जी? ये आले दुआले रूपा पत्ती तलवंडी, जथेदार तलवंडी होने का पिंड। हाँ तलवंडी, शीलवाणी जी, है राजवाणा। अच्छा जी, राजवाणा नूरपुरा। ये तलवंडी भी मुसलमानों का पिंड होगा जिहड़ा? हां तलवंडी मुसलमान दा। 47 तो पहला फिर पिंड किस तरह दा सीगा जी? वधिया। इसने रकबा किन्ना के मुसलमाना को सी, किन्ना के सिखां कोल सी? अद्दो अद्दी सी जी, आ पासा मुसलमानां दा सीगा, रायकोट वल दा। हां रायकोट वल दा जी, उधरला साडे कोल। ते किन्ना के प्यार सी तुहाडा उहनां नाल, गुजरां नाल? वधिया वधिया सी। तुहाडी कोई लड़ाई झगड़ा देखिया होवे? लड़ाई झगड़ा हो जांदा सी? लो मुसलमान नाल हो ही जांदा सी। ਸਾਂਝੀ। अच्छा, ये दसो किदा हुंदी सी? हां किदा ऐसे ते रलदे रहे आ, खेती फसल करदे सी ना। हां कठिया ने बौणी? हां कठिया ने बौणी, उहनां ने साल साल दो दो साल लाउणे। अच्छा जी। हां तीन तीन साल ला दिंदे सी। अच्छा, ਤੁਹਾਡੇ ਨਾਲ ਕੌਣ ਰਲਦਾ ਰਿਹਾ? ਸਾਡੇ ਨਾਲ ਤੇਲੀ ਸੀਗੇ। ਕੀ ਨਾਂ ਸੀ ਉਹਨਾਂ ਦੇ? ਉਹਨਾਂ ਨਾਂ ਸੀਗਾ ਸਾਦੀ, ਇੱਕ ਨਾਂ ਸੀਗਾ ਅਸਕਰ, ਕਈ ਨਾਂ ਸੀਗੇ ਅਡੋਡੀ। ਠੀਕ ਆ। ਇੱਕ ਨਾਂ ਅਗਲੇ ਨੇ ਕਹਣਾ ਬੁੜੀ ਦਾ ਨਾਂ ਛੂਟੀ ਸੀਗਾ। ਸਕੂਲ ਤੋਂ ਲਾ ਕੇ ਟਿੱਬੇ ਟਿੱਬੇ ਸੀ ਇਹ, ਫਿਰ ਜ਼ਮੀਨ ਆ ਗਈ ਇਹਨਾਂ ਨੂੰ ਬਾਹਰ ਵਾਲਿਆਂ ਨੂੰ। ਇਹ ਇੰਦਰ ਸਿੰਘ ਸੀਗਾ, ਇੱਕ ਸੱਜਾ ਵਾਲੀਆ ਸੀਗਾ, ਸੱਜਾ ਵਾਲ ਦਾ ਘਰ ਸੀਗਾ, ਉਹ ਵੇਚ ਗਿਆ ਸੀਗਾ ਇੱਥੋਂ ਜ਼ਮੀਨ। ਜਦੋਂ ਫਿਰ ਬਾਰ ਵਾਲਿਆਂ ਨੂੰ ਪਹਿਲਾਂ ਟਿੱਬੇ ਚੱਕ ਦਿੱਤੇ ਹੋਣੇ ਆ? ਚੱਕ ਤੇ, ਕਿਉਂਕਿ ਇਹਨਾਂ ਦੀ ਉਹ ਪ੍ਰੈਕਟਿਸ ਹੋਈ ਸੀ ਨਾ ਉੱਧਰ ਬਾਰ ਦੇ ਵਿੱਚ, ਪਹਿਲਾਂ ਉੱਧਰ ਟਿੱਬੇ ਸਿੱਧੇ ਕਰਦੇ ਰਹੇ, ਪਾਕਿਸਤਾਨ ਬਣ ਗਿਆ, ਫਿਰ ਵਿਚਾਰਿਆਂ ਨੂੰ ਇੱਧਰ ਆ ਕੇ ਕਰਨੇ ਪਏ। ਇੱਧਰ ਆ ਕੇ ਕਰਨੇ ਪਏ, ਆਹ ਸਾਰੇ ਟਿੱਬੇ ਸੀਗੇ, ਆਹ ਤਾਂ ਛੱਪੜ ਸੀਗਾ। ਅੱਛਾ ਬਾਬੇ, ਜਦੋਂ ਇਹ ਬਾਰ ਵਾਲੇ ਆਏ, ਇਹਨਾਂ ਨੇ ਟਿੱਬੇ ਸਿੱਧੇ ਕਰਤੇ, ਜ਼ਮੀਨ ਵਾਹੀ ਯੋਗ ਬਣਾ ਦਿੱਤੀ, ਤੁਸੀਂ ਦੇਖਦੇ ਤਾਂ ਹੋਣੇ ਮਿਹਨਤੀ, ਦੇਖੋ ਕਿੰਨੇ ਆਏ।
हाँ मेहनती बथेरे मेहनत नहीं होया। हाँ उजड़ के आया बंदा उम्मीद भी ज्यादा मेहनत। हाँ हाँ एडी खराब नहीं थी साढ़े जमीन थोड़ी अच्छा सी, थोड़ी सी। थोड़ी खराब थी जमीन तो कहते वधिया वधिया जमीन। सूबेदार फजल दीन बर्मा च नौकरी करता सी कोई पक्का घर से बिलकुल बिलकुल बर्मा च गया ठीक तकड़ा बंदा हां तकड़ा बंदा वधिया बंदा ओरी कोई गल ओभी तकड़ा सी मतलब खान पीन आला घुल पीन आला बंदा हां जी हां जी नहीं घुलदा घुलदा नहीं। मुसलमान साडा कोई भी नहीं माड़ा साडे पिंड दा सब दा बर्तावा वधिया सी जट्टां दा। 47 च की बणिया इहनां दा की दा इह मुसलमानां दा हैं 47 च जदों उजड़े आ उदों इत्थों उजड़ के इत्थे कोई रायकोट चले गए सी कोई पिंड वालिया ने हमला जां ना पिंड वालिया ने कुछ नहीं किया छड के आए पिंड छड के आए हां सानू जिन्हां ने लिया सी जट्टां ना उन्हां संद संभाल के सीगे वी आके लवांगे। अच्छा तुहाडे घरदिआं नू केड़े गुज्जर ने संद संभाले सी जां कोई समान ना साड्यां नू कोई नहीं संभालिआ सी। अच्छा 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 माल पशु दे गए सी आपदा जट्टां नू ठीक जिहदे नाल सूत सीगा। हां जी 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 मुड़ के तां फिर आए नहीं नहीं मुड़ के नहीं आए मुड़ के तो फिर मार मरी जा चल पिया मतलब पिंड वालिया ने उन्होंने कोई माड़ा व्यवहार नहीं किया। हाँ पिंड वालिया ने बिच माड़े वाले भी सीगे पिंड तकड़े वाले भी सीगे लुटिया भी उत्थों जाके लुटिया उत्थों जाके इत्थे पिंड चो सही पैसे कोई नहीं लुटिया तलवंडियों बथेरे लुटे आ। चलो बाबा जी बहुत बहुत धन्यवाद तुहाडा जी मेहरबानी शुक्रिया जी। पहला तो अपना पूरा नाम दसो जी की आ नाम पहला तो मेरा उत्थे जो नहीं चमकौर सी हुण मेरा नाम उदू बाद जगीर रखता मेरा पहला नाम चमकौर सी गरेवाल। हाँ जी गरेवाल गरेवाल जी तुहाडा पिंड जद्दी पुश्ती आहा ही आ। हाँ हाँ सा जद्दी पुश्ती आहा ही आ। ठीक है जी पूरा नाम की आ पिंड दा पिंड बुरज हरी सिंह वाला हंसा का हरी सिंह सीगा। अच्छा जी उन्हें पिंड बनया पहला असि गुजर वाल गए हाँ गुजर वालों आए हाँ गुजर वालों असि भरो वाल गए भरो वाल पैड़ी थोड़ी सी बुढ़े सी साढ़े दो बाबे एक निहाल सिंह एक कसाल सिंह असि निहाल सिंह की याद हाँ कसाल सिंह की याद गवांढ़ी है साढ़े ये आ छे घर ही उन्होंने छे सात ही साढ़े आ सारा पिंड हूँ ता ही आ। हाँ ना हूँ जी साढ़े पिंड तो मैं झली भी है झली आ बेर तो आए हुए आ मलौद बेर आ इधर। हाँ जी झली आ कुछ समा के आए हुए आ कोटले नहीं हो मड़ियाले हो। बाबा जो पाकिस्तान बनया हाँ ताड़ी उम्र कितनी सी पाकिस्तान जो बनया मैं उदो जी 16-17-18 साल का तकड़ा सी जानी मैं फते निकलिया ना घरों हरबंस फते जे श्याम के घर है ना मुंडिया घर च दुला जाना सीगा समा के घर के नाल पैटला दी जदों राड़े वाले बर्थ ले आउंदे देखे दुले ने बोल दे जदों जोड़ी घरे खड़ी सी गड्डा ने जोड़िया दुए अपने मुसलमान जिते अपने बनी हुई है ना दवाई घर इत्थे खत्ते दे विच खत्ते सी ते किले दों च गड्डे खड़े सी सारे हले गए नहीं सी उदों उह इत्थों जदों फते मारता दुल्ला नू देखिया दुल्ला ने जदों देखिया भी आगे बरछे लैके दुल्ले ने मारी छाल कंध समा के ना सांझी सी उहदी उह कंध ते चढ़ के उहनां दे घरे जा उतरिया उह बच गया दुल्ला उहदे बौड़ खोल के लै गए खोल के इत्थों पता लग गया गरपालकियां नू चंदा सबूरन कोले रफन हुंदी सी
ਇਹ ਲੈ ਕੇ ਨਾਲ ਨੂਰਪੁਰੇ ਜਾ ਕੇ ਘੇਰ ਜੋੜੀ ਬੋਰਦਾ ਜਿਹੜਾ ਚੰਗਾ ਬੋਰਦ ਸੀ ਉਹਨਾਂ ਤੋਂ ਖੋਹ ਲਿਆ ਬੋਰਦ ਸੀ ਦੋਨੇ ਬਹੁਤ ਚੰਗੇ ਉਹ ਚੰਗਾ ਬੋਰਦ ਖੋਹ ਲਿਆ ਇੱਕ ਬੋਰਦ ਉਹਨਾਂ ਨੂੰ ਛੱਡਤਾ ਬਾਕੀ ਨਾਮ ਵੀ ਦੱਸੋ ਨਾ ਗੁਜਰਾਂ ਦੇ ਹੋਰ ਕਿਹੜੇ ਕਿਹੜੇ ਬੰਦੇ ਜਿਹੜੇ ਵੱਸਦੇ ਸੀ ਉਹਨਾਂ ਨੇ ਗੁਜਰਾਂ ਦੇ ਤਾਂ ਜੀ ਮੈਂ ਤਾਂ ਛੇਰੋ ਅਛੇਰਾ ਆਬਦੋ ਸਾਰੇ ਆਬਦੋ ਦਾ ਘਰ ਸੀਗਾ ਨੈਣੀਕਿਆਂ ਵਾਲਾ ਛੇਰੇ ਦਾ ਸੀਗਾ ਜਿਹੜਾ ਚਤਰਕਾ ਘਰ ਬਾਸ ਦਾ ਦਰਸ਼ਨ ਇਹ ਛੇਰੇ ਦਾ ਦਲਾਨ ਸੀ ਜਿਹੜਾ ਹੈਗਾ ਸੀਗਾ ਆਪਣੇ ਦਾ ਮੋਪਾ ਰਾਮੀਆਂ ਰਹਿੰਦੇ ਆ ਇਹ ਚਾਂਗੀ ਦਾ ਸੀਗਾ ਅਤੇ ਉਦੋਂ ਬਾਅਦ ਬੂਟਾ ਗੌਰਾ ਇਹ ਜੇ ਸੁਣਾਵਾਂ ਵੀ ਤਾਂ ਸਾਰਿਆਂ ਦੇ ਮੈਂ ਜਾਣਦਾ ਕਿਉਂ ਮੈਂ ਤਕੜਾ ਸੀ ਸਰ ਐਂ ਨਹੀਂ ਭੁੱਲਿਆ ਅਤੇ ਰਕਬਾ ਕਿੰਨਾ ਕਿੰਨਾ ਸੀ ਗੁਜਰਾਂ ਕੋਲ ਅਤੇ ਸਿੱਖਾਂ ਕੋਲ ਰਕਬਾ ਤਾਂ ਜੀ ਸੂਤੀ ਉਹ ਸੀ ਵਿੱਚ ਫਕੀਰਾਂ ਦੇ ਘਰ ਬਹੁਤ ਸੀ ਫਕੀਰਾਂ ਨੂੰ ਵੀ ਪੈਲੀ ਸੀਗੀ ਥੋੜ੍ਹੀ ਬਹੁਤ ਪੈਲੀ ਤਾਂ ਗੁਜਰਾਂ ਕੋਲ ਥੋੜ੍ਹੀ ਸੀ ਥੋੜ੍ਹੀ ਥੋੜ੍ਹੀ ਸੀਗੀ ਕਿਸੇ ਇੱਕ ਲੰਬੜਦਾਰ ਸੀਗਾ ਆਪਣਾ ਮੈਂ ਤੁਹਾਨੂੰ ਦੱਸਦਾ ਲੰਬੜਦਾਰ ਮੇਰੇ ਮੂੰਹ ਅੱਗੇ ਹੁਣ ਤੁਰਿਆ ਫਿਰਦਾ ਉਹ ਲੰਬੜਦਾਰ ਕੋਲ 300 ਵਿਘਾ ਸੀਗਾ ਸਾਰਿਆਂ ਨਾਲ ਪੈਲੀ ਉਹਦੇ ਕੋਲ ਜ਼ਿਆਦਾ ਸੀ ਲੰਬੜਦਾਰ ਅਮਰੇ ਦਾ ਪਿਓ ਸੀਗਾ ਬੁੜੇ ਦਾ ਨਾਂ ਮੇਰੇ ਭਰਾ ਉਹਨਾਂ ਦਾ ਜਿਸ ਵਕਤ ਉੱਜੜਿਆ 3 ਝਾਟੀਆਂ ਚਾਂਦੀ ਦੇ ਰੁਪਈਆਂ ਦੀਆਂ ਨਾ ਭਰੀਆਂ ਹੋਈਆਂ ਉਹਨੂੰ ਫੜਾ ਤੀ ਨੱਬਾ ਸੀ ਉਹਦੇ ਨਾਂ ਦਾ ਲੰਬੜਦਾਰ ਉਹ 90 ਆ ਜਿਹੜੇ ਉਹ ਘਰ ਪਾਏ ਰਾਏਕੋਟ ਦੇ ਰਾਹ 'ਚ ਉਹ ਪੈਲੀ ਸਾਰੀ 90 ਕੀ ਉਹ ਖੱਤਾ ਪਿਆ ਹੀ ਹੁੰਦਾ 300 ਵਿਘਾ ਪੈਲੀ ਉਹਦੇ ਕੋਲ ਸੀ ਹੋਰ ਨਹੀਂ ਕਿਸੇ ਉਹਦਾ ਪਿਆਰ ਸੀ ਪੂਰਾ ਹਾਂ ਹਾਂ ਜੀ ਪਿਆਰ ਪਿੰਡ ਦੀ ਬਹੁਤ ਆਉਣ ਜਾਣੀ ਵਰਤੋਂ ਪਿਆਰ ਆਹ ਦੇਖੋ ਜੀ ਸਾਡੀ ਆਹ ਖੱਤਾ ਸੀ ਨਿਆਈ ਇਹ ਖੂਹ ਆ ਗਿਆ ਨੰਜਣ ਨੇ ਲੈ ਲਿਆ ਖੂਹ ਦਾ ਰਕਬਾ ਵੀ ਬੰਸਾ ਕਾ ਘਰ ਆ ਇਹਨਾਂ ਦੇ ਇਹ ਧੁਆਖੀਆਂ ਵਿਹੜਾ ਸੀ ਇੱਥੋਂ ਨਾ ਉਹ ਦਲਾਨ ਦੇ ਵਿੱਚੋਂ ਇੰਨੀ ਕੁ ਬੀਹੀ ਤਕੀ ਇਹ ਜਾਂਦੀ ਹੁੰਦੀ ਇਹ ਹੁੱਕੇ ਨੂੰ ਅੱਗ ਧਰ ਕੇ ਮੁਸਲਮਾਨ ਉੱਥੋਂ ਲਿਆਉਂਦੇ ਬੰਦਾ ਹੀ ਲੰਘਦਾ ਸੀ ਇੱਕ ਹੱਕ ਇਹ ਉੱਥੋਂ ਧਰ ਕੇ ਲਿਆਉਂਦੇ ਸੀ ਇਹ ਥਾਂ ਨਾ ਜਿਹੜਾ ਉਹ ਤਲਵੰਡੀ ਦਾ ਸੀਗਾ ਜਦੋਂ ਤਲਵੰਡੀ 'ਚ ਹੀ ਅਸੀਂ ਆ ਕੇ ਬੈਠੇ ਹਾਂ ਪਿੰਡ 'ਚ ਜੇ ਬਾਬਾ ਜਿਹੜੀ ਮਸੀਤ ਸੀਗੀ ਹਾਂ ਪਿੰਡ ਦੀ ਜਿਹੜੀ ਮਸੀਤ ਸੀ ਹਾਂ ਇਹਦੇ ਕੋਲ ਇੱਕ ਸੂਬੇਦਾਰ ਦਾ ਘਰ ਸੀ ਗੁੱਜਰ ਦਾ ਤੁਸੀਂ ਜਾਣਦੇ ਆ ਹਾਂ ਸੂਬੇਦਾਰ ਦਾ ਉਹ ਛੇਰੇ ਦਾ ਭਾਈ ਸੀ ਉਹ ਸੂਬੇਦਾਰ ਫੌਜੀ ਸੀ ਸੁਨੱਖਾ ਸੀ ਜਵਾਨ ਸੀ 6 ਫੁੱਟ ਨੂਰੇ ਦੇ ਮੁੰਡੇ ਤੋਂ ਕਹਿਤ ਸੀ ਜਵਾਨ ਸੀ 6 ਫੁੱਟ ਜਦੋਂ ਸਾਲ ਉੱਜੜਦੇ ਆ ਉਦੋਂ ਹੀ ਫੌਜ 'ਚ ਆਏ ਬਰਛੇ ਕੋਲੇ ਹੁੰਦੇ ਸੀ ਕਿੱਕਰ ਅਟਾਲੀ ਦੇ ਕਰਕੇ ਦੋਨੇ ਜਵਾਨ ਸੀ ਦੋਨੇ ਭਾਈ ਨੂਰੇ ਦੇ ਸੀ ਨੂਰਾ ਕੈਤੀ ਕਹਿੰਦੇ ਆ ਉਹਨੂੰ ਘਰ ਆ ਉਹ ਮੇਲੋ ਇਹਦੇ ਕੋਲ ਆਪਣੇ ਕਾਲੀ ਦੇ ਮੁੰਡਿਆਂ ਕੋਲ ਉਹ ਸੀ ਨੂਰਾ ਗੁੱਜਰ ਅੱਡੀ ਜੀ ਚੱਕ ਕੇ ਤੁਰਦਾ ਸੀ ਘੋੜੀ ਕੋਲੇ ਹੁੰਦਾ ਸੀ ਉਹਦੇ ਜਿਸ ਸਾਲ ਆਏ ਆ ਮੁੰਡੇ ਫੌਜ 'ਚੋਂ ਉਹ ਮੱਕੀ ਬੀਜੀ ਸੀ ਮੱਕੀ ਬੀਜੀ ਜਦੋਂ ਪਾਣੀ ਲਿਆਉਣ ਜਾਂਦੇ ਹੁੰਦੇ 6-6 ਫੁੱਟ ਕੱਦ ਸੀ ਉਹਨਾਂ ਦੇ ਜਵਾਨ ਸੀ ਪਲੇ ਹੋਏ ਬਰਛੇ ਉਹਨਾਂ ਦੇ ਕੋਲੇ ਹੁੰਦੇ ਸੀ ਸਾਨੂੰ ਮਰ ਤਾਂ ਹੁਣ ਸਾਰਾ ਜਿਵੇਂ ਕਿ ਦੇਖੇ ਜਦੋਂ ਮੈਂ ਤਕੜਾ ਸੀ ਮੈਂ ਹਾਂ ਬਹੁਤ ਪੂਰੇ ਜਵਾਨ ਸੀ ਜਾਂਦਾ ਜੀਤੇ ਵਾਂਗੂ ਨਾ ਜੀਤੇ ਜਿਹੜੇ ਸੀ ਦੋਨੇ ਪੂਰੇ ਮੱਲੇ ਵਿੱਚ ਆਦਰੇ ਲਾਏ ਹੁੰਦੇ ਸੀ ਤੁਹਾਡਾ ਯਾਰ ਕਿਹੜਾ ਸੀ ਹਾਂ ਤੁਹਾਡਾ ਯਾਰ ਮਿੱਤਰ ਕਿਹੜਾ ਸੀ ਇਹਨਾਂ 'ਚੋਂ ਸੱਜਣ ਮਿੱਤਰ ਸਾਡੇ ਆੜੀ ਉਹ ਮੇਰੇ ਨਾ ਇੱਕ ਤਾਂ ਸਰਦਾਰ ਦਾ ਮੁੰਡਾ ਛੇਰੇ ਦਾ 0 ਸੀ ਇਹ ਖੇਡਦਾ ਇੱਕ ਮੀਰ ਸੀਗਾ ਜਿਹੜਾ ਨੱਥੀ ਦਾ ਆਪਣੇ ਘਰ ਰਹਿੰਦਾ ਦੂਜੇ 'ਚ ਉਹ ਸੂਬੇਦਾਰਾਂ ਦਾ ਘਰ ਆ ਉਹ ਨੱਥੀ ਦੇ ਮੀਰ ਦਾ ਵੱਜਦਾ ਨਹੀਂ ਵੀ ਅਤੇ ਬਾਕੀ ਦੇ ਸੀਗੇ ਜਿਹੜੇ ਜਗ ਸਿਉਂਕੇ ਘਰ ਆ ਉਹ ਮੌਰੇ ਗੁੱਜਰ ਦੇ ਸੀ ਉਹਦਾ ਵੱਡਾ ਐਮ ਬੀ ਸੀ ਛੋਟਾ ਫੱਤੂ ਸੀ ਫੱਤੂ ਸਾਡਾ ਹਣੀ ਸੀ ਜਿਹੜਾ ਐਮ ਬੀ ਸੀ ਉਹ ਵੱਡਾ ਸੀ ਹਾਂ ਆ ਜੀ ਸਾਰੇ ਬਾਬਾ ਜੀ ਇੰਨਾ ਪਿਆਰ ਸੀ ਜਦੋਂ ਉੱਜੜ ਕੇ ਗਏ ਮਿਲੇ ਫਿਰ ਤੁਸੀਂ ਉਹਨਾਂ ਨੂੰ ਉੱਜੜ ਮੈਂ ਰਿਹਾ ਜਿੱਦਣ ਉੱਜੜ ਕੇ ਗਏ ਆ ਅਸਲੀ ਮੈਂ ਇੱਥੇ ਹੈ ਨਹੀਂ ਸੀ ਮੈਨੂੰ ਮੇਰਾ ਮਾਮਾ ਪਹਿਲਾਂ ਹੀ ਨਾ ਉੱਜੜ ਜਿਹੜਾ ਆਈ ਤੋਂ ਪਹਿਲਾਂ ਮਾਮਾ ਮੇਰਾ ਸੂਜਾਪੁਰ ਰਹਿੰਦਾ ਹੁੰਦਾ ਸੀ ਉਹਦੀ ਭੂਆ ਸੀ ਸੂਜਾਪੁਰ ਮੇਰੇ ਨਾਨੇ ਹੁਣੀ ਫਾਹੇ ਲੱਗ ਗਏ ਸੀ 2 ਹਾਂ ਫਿਰ ਤਾਂ ਇੱਥੋਂ ਚਲਿਆ ਗਿਆ ਜਾ ਕੇ ਉੱਥੇ ਫਿਰ ਨਾ ਹੀ ਇਹਨਾਂ ਦਾ ਘਰ ਰਹਿ ਗਿਆ ਉਹ ਇਹਨੂੰ ਪਤਾ ਹੀ ਆ ਸਾਰੇ ਨੂੰ ਕੀ ਹੋਇਆ ਤੇਲੀਆਂ ਦਾ ਜਾਲੀ ਕਾ ਛੋਟਾ ਮੁੰਡਾ ਨਾ ਜਾਲੀਆਂ ਦਾ ਉਹ ਫੌਜ 'ਚ ਸੀ ਨੌਕਰ ਜਿਹੜਾ ਜਾਲੀ ਸੀ ਉਹ ਵੱਡਾ ਹੀਰੇ ਦੇ 2 ਮੁੰਡੇ ਸੀ ਹੀਰੇ ਤੇਲੀ ਦੇ ਜਿਹੜਾ ਵੱਡਾ ਸੀ ਜਾਲੀ ਸੀ ਉਹ ਮੈਸ ਨੂੰ ਖੁੱਲ੍ਹੀ ਛੱਡ ਕੇ ਨਾ ਉਹਨੇ ਜੇ ਕਹਿਣਾ ਜਾਲੀ ਅਤੇ ਦੂਣ ਉਹਨੇ ਕਹਿਣਾ ਮੈਂ ਹੁੰਦਾ ਸੰਗਾ ਲਾ ਦਿਓ ਸੰਗਾ ਲਾ ਕੇ ਜਵਾੜੇ ਫੜ ਲੈਣੇ ਉਹਨੇ ਖੁੱਲ੍ਹੀ ਛੱਡ ਕੇ ਨੂਣ ਦੇ ਦਿੰਦਾ ਐਡਾ ਜਾਨ ਤਕੜਾ ਸੀ ਆਹ ਤੇਲੀ 6 ਵਾਰ ਜਵਾਨ ਮੈਂਸ ਨੂੰ ਕਹਿੰਦਾ ਮੈਂ ਭੰਨ ਦੂੰ ਮੂੰਹ ਭਰ ਛੱਡ ਦੂੰ ਪਰੇ ਹਾਂ ਰੋਟੀ ਦਿੰਦਾ ਜਿੱਦਣ ਹੱਥ 'ਤੇ ਆ ਗਏ ਇਹਨਾਂ ਨੇ
सारा परिवार जाने जिदन आथण नूं तुरदे आ घर घर साढ़े दर दर फिर के गया बुढ़ा हीरा बई वास्ते बई असी हुण जाणा जे 20 दिन बैठा रहिंदा उहदा मुंडा गड्डी लै के मिलट्री च आ गया सी सारा टब्बर ने इन्हां ने कुड़ियां दे मारिया ने कुड़ियां सी जवाना 5-6 बर्बाद सारियां सूए कोले सब बढ़दियां पहलां रखणियां सी तेली ने जाली ने सूए च मारी सूए छाल मारी सूआ टप के भज गया उहदे लकड़ां दी सी सिर ते भरी खलपाड़ां दी बालण दी जदों कुरबान ने इहनां ने मारी उहदा ऐं जवाड़ा वढ्या गया ऐं वढ्या गया जवाड़ा जदों ऐं वढ्या गया उह साण के खूते चलेगा माना वाले दे घर कोले उत्थे छाण के खूते कपाह च बहि गया गोंदालियां दीआं बकरियां चारदियां उह कपाह दे विच बकरियां डर डर के कपाह चों निकलियां हुण चारदियां तों इहनां ने की गल की आ इहनां ने उठ के छजा आ जिहड़ा वचन मिंदर दा जो आई आ इह वी बकरियां चारदा जद उहनें देखे जद निकलिया कहिंदा वी मैनू पाणी पियाओ इहनां ने खूह चों डब्बा पाणी दा कढ़िया पाणी हथ लै के उहनें कढ़िया पी लिया जद उह आ गया रायकोट उहनें उत्थे बैठा देख लिया बई जाली बैठा जवाड़ा उहदा ऐं ली रिहा ਜਦੋਂ ਬੈਠਾ ਦੇਖ ਲਿਆ ਇਹਨਾਂ ਨੂੰ ਆ ਕੇ ਕਹਿੰਦਾ ਤੁਹਾਡਾ ਭਣੋਈਆ ਤਾਂ ਉੱਥੇ ਬੈਠਾ ਸਾਣ ਕੇ ਖੂਤੇ ਬਈ ਤੁਸੀਂ ਉਹਨਾਂ ਦਾ ਟੱਬਰ ਮਾਰਿਆ ਉਹ ਤਾਂ ਉੱਥੇ ਬੈਠਾ ਇਹ ਰਫਲ ਚੱਕ ਕੇ ਨਿਕਲ ਪਿਆ ਥਣ ਹੋਰ ਕੋਲੇ ਸੀ ਕੈਂਪ ਨਹੁੜਾ ਹੀ ਫਰਕ ਨਾ ਗੁਰਦੁਆਰੇ ਦੇ ਜੇ ਉੱਥੇ ਜਾ ਵੜਦਾ ਚੱਲ ਕੈਂਪ ਚ ਬਾਜਾ ਤਾਂ ਜਦੋਂ ਇਹਨਾਂ ਨੇ ਫਾਇਰ ਕੀਤਾ ਉਹ ਡਰਦਾ ਕਿਤੇ ਨਿਕਲ ਕੇ ਭੈੜੀ ਚੋਂ ਹੋਰ ਗਾਹਾਂ ਤੁਰਨ ਲੱਗਾ ਇਹਨਾਂ ਨੇ ਮਾਰੀ ਗੋਲੀ ਮਾਰਤਾ ਫਿਰ ਉਹਦੇ ਜਾਂਗੀ ਇਹਦੇ ਜਦੋਂ ਇਹਨੇ ਦੇਖਿਆ ਨਾ ਜਾਂਗੀ ਇਹਨੂੰ ਤੋਪੇ ਲੱਗੇ ਵੇ ਦੁਬਾਰੇ ਉਹਦੇ 'ਚੋਂ 600-700 ਰੁਪਈਆ ਨੋਟ ਗਲਿਆ ਪਿਆ ਉੱਥੇ ਲੀੜੇ ਉੱਡੇ ਮਰੇ ਦੇ ਵੀ ਜਦੋਂ ਉਹਨਾਂ ਮੀਂਹ ਮੂੰਹ ਪੈਂਦੇ ਰਹੇ ਗਲ ਗਏ ਨੋਟ ਫਿਰ ਇਹ ਜਲੰਧਰੋਂ ਬਟਾ ਲਿਆ ਇਹ ਉਹ ਰੁਪਈਏ ਮਗਰੋਂ ਉੱਥੇ ਮਿੱਟੀ ਪਾ ਤੀ ਨਾਲੇ ਨੂੰ ਡੰਡੀਆਂ ਸਾਰੇ ਟੱਬਰ ਦੀਆਂ ਟੂਮਾਂ ਨਾਲੇ ਨੂੰ ਬੰਨੀਆਂ ਆਈਆਂ ਸੀ ਇਹ ਤਾਂ ਊਟਾਂ ਖੁੱਲੀਆਂ ਨੇ ਦਰ ਨਾਲਾ ਵੱਢ ਲਿਆ ਜਾਣੀ ਹੋਈ ਬਰਬਾਦ ਇਹ ਡੰਡੀ ਇਹ ਨਾ ਚੱਲ ਹੁੰਦੀ ਸੀ ਸਿੱਧੀ ਡੰਡੀ ਨਾ ਪੈਦਲ ਸਾਣ ਕੇ ਖੂਹ ਨੂੰ ਨਿਕਲ ਜਾਂਦੀ ਹੁੰਦੀ ਸੀ ਰਾਏਕੋਟ ਨੂੰ ਇਹ ਡੰਡੀ ਕਰਕੇ ਇਸੇ ਲੈ ਕੇ ਡੰਡੀ ਪਾ ਕੇ ਫਜ਼ਲਦੀਨ ਸੀ ਨਾ ਫਜ਼ਲਦੀਨ ਅੱਛਾ ਉਹਦੇ ਮੁੰਡੇ ਨਾਲ ਗੱਲ ਕਰਾਉਣੀ ਤੁਹਾਡੀ ਜਗੀਰ ਸਿੰਘ ਹੋਣੀ ਆ ਤੁਹਾਡੇ ਬੱਗੂ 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 ਦਾ ਭਤੀਜਾ ਪੂਰਨ ਦਾ ਮੁੰਡਾ ਪੂਰਨ ਦਾ ਮੁੰਡਾ ਬੱਗੂ ਦਾ ਭਤੀਜਾ ਜਗੀਰ ਸਿੰਘ ਅੱਛਾ ਜੀ ਅੱਛਾ ਗੱਲ ਕਰਾਂ ਬੜੀ ਖੁਸ਼ੀ ਹੁੰਦੀ ਹੈ ਸਾਨੂੰ ਆਪਣੇ ਬਦਰੀਆਂ ਨਾਲ ਗੱਲ ਕਰਨ ਦੀ ਸਾਨੂੰ ਬੜਾ ਚਾਅ ਹੁੰਦਾ ਹੈ ਅੱਛਾ ਜੀ ਤੁਸੀਂ ਆਪਣਾ ਨਾਮ ਦੱਸੋ ਆਪਣੇ ਅੱਬਾ ਜੀ ਦਾ ਨਾਮ ਦੱਸਿਓ ਜੀ ਨਾਮ ਫਜ਼ਲਦੀਨ ਸੀ ਮੇਰੇ ਵਾਲਦ ਫਜ਼ਲਦੀਨ ਫਜ਼ਲਦੀਨ ਨਾ ਤਾਂ ਗੁਜਰਨ ਦਾ ਨਾਮ ਤਾਂ ਇਹੋ ਜਿਹੇ ਹੁੰਦੇ ਆ ਨਹੀਂ ਨਹੀਂ ਤਫੈਲ ਉਹਨਾਂ ਦਾ ਮੁੰਡਾ ਤਫੈਲ ਸੀ ਚਲੋ ਤਫੈਲ ਸੀ ਤਫੈਲ ਉਹਨਾਂ ਦਾ ਮੁੰਡਾ ਤੁਹਾਡੀ ਉਮਰ ਕਿੰਨੀ ਸੀ ਜਦੋਂ ਆ ਰੌਲੇ ਪਏ ਆ ਉਦੋਂ 12 ਸਾਲ ਸੀ ਮੇਰੀ ਉਮਰ 12 ਸਾਲ ਤੁਹਾਡਾ ਘਰ ਕਿੱਥੇ ਸੀਗਾ ਮਾੜਾ ਜਿਹਾ ਦੱਸ ਦਈਏ ਇਹਨਾਂ ਨੂੰ ਘਰ ਕਿੱਥੇ ਸੀ ਘਰ ਜੀ ਸਾਡਾ ਉਹ ਪਿਛਲੇ ਪਾਸੇ ਸੀਗਾ ਆਪਣਾ ਪਿਰਸੀ ਪਿਰਸੀ ਸੜਿਆਰਾ ਸੀ ਸੜਿਆਰਿਆ ਦੇ ਪਿੱਛੇ ਪਿਛਲੇ ਪਾਸੇ ਉਹ ਕਾਲੇ ਜਿਹੜੇ ਸੀ ਉਹਨਾਂ ਦੇ ਪਿਛਲੇ ਪਾਸੇ ਪਿੱਠਾਂ ਲੱਗਦੀਆਂ ਪਿਰਸੀ ਸੁਨਿਆਰਾ ਸੀ ਕੋਈ ਹਾਂ ਪਿਰਸੀ ਸੁਨਿਆਰਾ ਹਾਂ ਉਹਦੇ ਉਹਦੇ ਪਿੱਠ ਲੱਗਦੀ ਸੀ ਘਰ ਨੂੰ ਬਾ ਉਹੀ ਫਿਰ ਉੱਥੇ ਆ ਗਈ ਉਹ ਜਿਹੜੇ ਘਰ ਆ ਨਾ ਫੌਜੀ ਆ ਜਿਹੜਾ ਆ ਛੇਰੇ ਦਾ ਭਾਈ ਸੀਗਾ ਉਹ ਫੌਜੀ ਦਾ ਪਿੱਠ ਉਹਨਾਂ ਸੰਡਿਆਰਾ ਨਾਲ ਲੱਗਦੀ ਆ ਉਹਨਾਂ ਸਾਰਿਆਂ ਘਰ ਇਹਨੇ ਸੂਬੇਦਾਰ ਸੀ ਉਹ ਆਪ ਸੂਬੇਦਾਰ ਹਾਂ ਸੂਬੇਦਾਰ ਆਪ ਸੀ ਫਜ਼ਲਦੀਨ ਹਾਂ ਉਹ ਜਿਹੜਾ ਫੌਜੀ ਸੀ ਨਾ ਉਹ ਸੂਬੇਦਾਰ ਸੀ ਜਵਾਨ ਸੀ ਡਾਂਡਾ ਰਿਹਾ ਤੇਰੇ ਜਿੱਡਾ ਉੱਚਾ ਇਹ ਉਹਨਾਂ ਦਾ ਮੁੰਡਾ ਗੱਲ ਕਰ ਰਿਹਾ ਮੁੰਡਾ ਅੱਛਾ ਤਾਂ ਮੈਂ ਸਮਝ ਉਹ ਫਿਰ ਤੁਹਾਨੂੰ ਉਹੀ ਦੱਸਿਆ ਮੈਂ ਉਹ ਉਹਨੂੰ ਤਾਂ ਉਹਦਾ ਜਵਾਨ ਪੂਰਾ ਸੀ ਉਹ ਮਾਤਾ ਚੰਗੀ ਤਰ੍ਹਾਂ ਤਾਂ ਹੀ ਗਿਆ ਦੀ ਸੀਗਾ ਘਰ ਉਹਨਾਂ ਨੂੰ ਪਿੱਠ ਲੱਗਦੀ ਆ ਇਹ ਤੁਹਾਡੇ ਬਜ਼ੁਰਗਾਂ ਨੂੰ ਇਹਨਾਂ ਨੇ ਪਹਿਚਾਣ ਲਿਆ ਜੀ ਇਹ ਜਾਣਦੇ ਆ ਉਹਨਾਂ ਨੂੰ ਇਹ ਇਹਨਾਂ ਦੇ ਬਜ਼ੁਰਗਾਂ ਦੇ ਨਾਂ ਸੁਣ ਲਓ ਆਪਣੇ ਮੇਰਾ ਪਿਓ ਮੇਰਾ ਤਾਇਆ ਬੱਗੂ ਇੰਦਰ ਪੂਰਨ ਤਿੰਨ ਭਾਈ ਸੀ ਉਹ ਪਰਿਵਾਰ ਹੋ ਰਿਹਾ ਝੱਲੀ ਗਿੱਲਾਂ ਦਾ ਇਹ ਗਰੇਵਾਲਾਂ ਦਾ ਪਰਿਵਾਰ ਆ ਜੀ ਇਹ ਪੂਰਨ ਹੋਣਾ ਦਾ ਪਰਿਵਾਰ ਆ ਹਾਂ ਸਾਡੀ ਪਹਿਲੇ ਪਾਸੇ ਆ ਪੱਤੀ ਪਿੰਡ ਦੇ ਪਹਿਲੇ ਸਿਰੇ ਬਾਬੂ ਜੀ ਕੇ ਲਾਣਾ ਸੀ ਬੱਸਾਂ ਲੁਧਿਆਣੇ ਨੂੰ ਚੱਲਦੀਆਂ ਉਹ ਸਾਡੇ ਪਰਿਵਾਰ ਦੀ ਅੱਛਾ ਜਿਹਨਾਂ ਦੀਆਂ ਬੱਸਾਂ ਚੱਲਦੀਆਂ ਸੀ ਲੁਧਿਆਣੇ ਨੂੰ ਬਾਬੂ ਜੀ ਅਮਰ ਸਿੰਘ ਨਗਿੰਦਰ ਇੰਦਰ ਸਿੰਘ
नारायण सिंह राम सिंह पांच भाई सी उन्होंने बसा चल दिया रायकोटों बुरज हरी सिंह दे जिहड़े गुजर आ किना किना पिंड च जाके बैठे दस दो माड़ा जिहा बैठे अच्छा सांगला हिल दे कोल बैठे जी तरता हिल दे कोल ही नाल ही पिंड कोटला संत सिंह दा कोटला संत सिंह दा अच्छा ये बुजुर्ग पूछ रहे आ एक ताडे लंबड़दार सी केड़ा सी रहीम बख्श ओ किथे बैठे आ रहीम बख्श हुणी अमृतसर दे नाल ही जिथों अमृतसर दा बरोबर ओ गुजरां वाले बैठे आ केड़े चक केड़े पिंड ते बाकी साडे ओ बुद्ध हो गए घर सी जी गुजर होना एक मिनट गल कर दी ਉਹ ਜਿਹੜਾ ਚਾਦਰਾ ਬਾਂਧਾ ਹੁੰਦਾ ਸੀਗਾ ਬਹੁਤ ਨੀਵਾ ਉਹ ਕੌਣ ਹੁੰਦਾ ਸੀ ਗੁੱਜਰ ਕਿਹੜਾ ਸੀ ਉਹ ਸੀਗਾ ਫਾਤਾਂ ਦਾ ਮੁੰਡਾ ਮੁਹੰਮਦ ਦੀ ਕੁੜੀ ਨੂੰ ਵਿਆਹ ਆਇਆ ਸੀ ਜਿੱਥੇ ਸਾਡਾ ਗੁਰਦੁਆਰਾ ਅੱਛਾ ਹਨਫੀ ਸੀ ਨਾਂ ਉਹਦਾ ਥੱਲੇ ਗਲੀਓਂ ਕੁੜੀਆਂ ਨੇ ਕਹਿਣਾ ਉਹਨੇ ਮੁਹੰਮਦ ਨੇ ਕਹਿਣਾ ਕੁੜੀਓ ਬੀਆਂ ਕਿਉਂ ਸੁੰਭਰਦੇ ਹੋ ਹਨਫੀ ਨੇ ਸਹੁਰੀ ਆਉਣਾ ਉਹਨੇ ਚਾਦਰੇ ਨਾਲ ਸਾਰੀਆਂ ਬੀਆਂ ਸੁੰਭਰ ਦੇਣੀਆਂ ਫਾਤਾਂ ਗੁੱਜਰੀ ਦਾ ਮੁੰਡਾ ਸੀ ਦੋ ਮੁੰਡੇ ਸੀ ਉਹਦੇ ਫਾਤਾਂ ਗੁੱਜਰੀ ਦੇ ਤੇ ਉਹ ਮੁਹੰਮਦ ਦੀ ਕੁੜੀ ਜਿੱਥੇ ਆਪਣਾ ਗੁਰਦੁਆਰਾ ਇਹ ਘਰ ਮੁਹੰਮਦ ਦਾ ਸੀ ਕੁੜੀ ਮੁਹੰਮਦ ਦੀ ਉਹਨੂੰ ਵਿਆਹੀ ਇੱਕ ਮੁਹੰਮਦ ਦੀ ਦਲੀਜ ਆ ਇੱਥੇ ਕੋਟਲੇ ਕੋਲੇ ਬੈਠੀ ਆ ਉਹ ਉਹਦੀ ਇੱਕ ਕੁੜੀ ਇੱਥੇ ਰਹਿ ਵੀ ਗਈ ਸੀ ਕਹਿੰਦੇ ਤੁਹਾਨੂੰ ਪਤਾ ਦਲੀਜ 'ਚ ਆ ਦਲੀਜ ਮੁਸਲਮ ਵਾਸਤੇ ਆ ਸਾਰੇ ਹਾਂਜੀ ਕੋਟਲੇ ਰਹਿੰਦੀ ਉਹ ਕਹਿੰਦਾ ਇਹ ਤਾਂ ਐਸ਼ ਕਰਦੇ ਆ ਅਸੀਂ ਦੁਖੀ ਆ ਉਹ ਕਹਿੰਦਾ ਅਸੀਂ ਚੀਚਾ ਬਦਲਣੀ ਬੈਠੇ ਆ ਉਹੀ ਬੁਰੇ ਮੰਡੀ ਉਹਦੀ ਗੱਲ ਕਰਦੇ ਆ ਉਹਦੀ ਗੱਲੇ ਕਰਦੇ ਆ ਹਾਂ ਚੀਚਾ ਬਦਲਣੀ ਆ ਉੱਥੇ ਹੀ ਆ ਚੀਚਾ ਬਦਲਣੀ ਰਹਿ ਕੇ ਆ ਰਾਏਕੋਟ ਵਾਲੇ ਜਿਹੜੇ ਆ ਕੜੇ ਖੰਡਾ ਆਪਣੇ ਚੌਂਦਰੇ ਵਾਲਾ ਤਾਂ ਖੂਹ ਤਾਂ ਬੰਦ ਹੋ ਗਿਆ ਇੱਕ ਤਾਂ ਤੁਹਾਨੂੰ ਕਿਹੜੀ ਕਿਹੜੀ ਗੱਲ ਜ਼ਿਆਦਾ ਯਾਦ ਆਉਂਦੀ ਆ ਇਸ ਪਿੰਡ ਦੀ ਮਾਹੌਲ ਸੀਗਾ ਇੱਕ ਦੂਸਰੇ ਨਾਲ ਤੂੰ ਗੁੱਸਾ ਹੀ ਨੀ ਸੀ ਕਰਦੇ ਰਾਤੀ ਉਹ ਲੜਾਈ ਕਰਦੇ ਸ਼ਰਾਬਾਂ ਜੱਟ ਪੀ ਲੜੀਆਂ ਜੱਟਾਂ ਨੇ ਤੇ ਇੱਥੇ ਗੁਜਰਾਂ ਨੇ ਲੜੀਆਂ ਡਾਂਗੋ ਡਾਂਗੀ ਹੋਣਾ ਤੇ ਸਵੇਰੇ ਹੋਣ ਕੇ ਸਾਰੇ ਸਿੱਧੇ ਹੋ ਜਾਂਦੇ ਸੀ ਹਰੀ ਉਹ ਬੋਲ ਤੇ ਗੱਜਰ ਗੁਜਰਾਂ ਨੂੰ ਪਸੂ ਪਸੂ ਦਬਾਉਂਦਾ ਲੈਂਦਾ ਸੀ ਲੈ ਵੀ ਲੈਂਦਾ ਹੀ ਦੇ ਵੀ ਉਹ ਰੁਕਨੇ ਦਾ ਮੁੰਡਾ ਸੀ ਪਰਚੰਦ ਉਹ ਰੁਕਨੇ ਦੇ 8-7 ਮੁੰਡੇ ਸੀ ਅੱਛਾ ਵੱਡਾ ਬਾਬੂ ਸੀ ਉਹ ਛੋਟਾ ਸੀ 14 ਪਰਚੰਦ 8 ਮੁੰਡੇ ਸੀ ਤਕੜਾ ਬਹੁਤ ਸੀ ਕੌਡੀ ਖੇਲਣ ਨੂੰ ਜੇ ਕਿਸੇ ਨੇ ਬਾਬੂ ਨੂੰ ਫੜ ਉਹ ਕਿੱਲਾ ਹੀ ਤਾਂ ਘੜੀਸ ਕੇ ਲੈ ਜਾਂਦਾ ਇੰਨਾ ਤਕੜਾ ਕੌਡੀ ਖੇਲਦੇ ਰਹੇ ਆ ਮੈਂ ਪਹਿਲਾਂ ਖੇਡਦਾ ਰਿਹਾ ਉਹ ਮੈਂ ਤਾਂ ਉਦੋਂ ਨਰਮ ਸੀ ਬਾਲਾ ਵੱਡਿਆਂ ਨਾਲ ਨਹੀਂ ਸੀ ਜਿਹੜੇ ਬਾਬੂ ਹੋਣੀ ਸੀ ਤਾਂ ਵੱਡਾ ਜੋੜ ਸੀ ਤਕੜਾ ਹਰੀ ਹੋਣਾ ਦੇ ਹਾਣ ਦਾ ਸੀ ਉਹ ਮੈਂ ਤਾਂ ਈਸ਼ਰ ਦਾ ਭਤੀਜਾ ਯਾਰ ਈਸ਼ਰ ਨੂੰ ਸਾਰੇ ਗੁਜਰ ਜਾਣਦੇ ਆ ਈਸ਼ਰ ਦਾ ਚੱਕੀ ਪੱਟਾਂ ਦਾ ਈਸ਼ਰ ਕਹਿੰਦੇ ਸੀ ਅੱਛਾ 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 ਬਿਲਕੁਲ ਬਿਲਕੁਲ ਈਸ਼ਰ ਈਸ਼ਰ ਕੇ ਬਿਲਕੁਲ ਮੈਂ ਜਾਣਦਾ ਉਹਨਾਂ ਨੂੰ ਮਾਸਟਰ ਤਾਂ ਜਿਹੜਾ ਸੀਗਾ ਨਾ ਜਿਹੜਾ ਲੰਬੜਦਾਰ ਆ ਰਾਮਵੀਰ ਉਹਦਾ ਭਤੀਜਾ ਸੀ ਜਾਫਰ ਮਾਸਟਰ ਉਹਦਾ ਨਾਲ ਦਾ ਇੱਕ ਭਾਈ ਆਸ਼ਕਰ ਦੋਏ ਭਾਈ ਸੀ ਉਹਦੇ ਭਤੀਜੇ ਸੀ ਲੰਬੜਦਾਰ ਦੇ
ਜਿਹੜਾ ਪਹਿਲਾਂ ਤੁਹਾਨੂੰ ਨਾਮ ਦੱਸਿਆ ਸੀ ਹਾਂ ਉਹ ਗੁਜਰ ਵਾਲੇ ਬੈਠੇ ਉਹ ਜਾਣੀ ਉਹ ਆਸ਼ਕਰ ਦਾ ਸਾਡੇ ਘਰੇ ਮੇਰੇ ਤਾਏ ਦੇ ਪੋਤਾ ਚਤਰ ਹੋਣੀ ਉਹਨਾਂ ਦੇ ਬੁੜੀ ਹੈ ਨਹੀਂ ਸੀ ਉੱਥੇ ਹੀ ਰੋਟੀ ਖਾ ਲੈਂਦਾ ਸੀ ਉੱਥੇ ਹੀ ਰਹਿ ਪੈਂਦਾ ਸੀ ਆਸ਼ਕਰ ਜਾਫਰ ਦਾ ਮਾਸਟਰ ਦਾ ਭਾਈ ਉਹ ਹਾਲੇ ਹੈਗੇ ਆ ਜੀ ਹਰੀਮ ਬਖਸ਼ ਦੇ ਭਤੀਜੇ ਤੁਹਾਡੇ ਜਹਾਂਗੀਰ ਸਿੰਘ ਵੀ ਜਗੀਰ ਸਿੰਘ ਹੋਣਾ ਗਿੱਲਾਂ ਚੋਂ ਠੀਕ ਹੈ ਹਾਂਜੀ ਹਾਂਜੀ ਉਹਦਾ ਪਿਓ ਹਾਂ ਉਹ ਗਿੱਲਾਂ ਚੋਂ ਉਹ ਡਾਕਟਰਾਂ ਦੇ ਘਰ ਦੇ ਕੋਲ ਘਰ ਹੁੰਦਾ ਸੀ ਉਹਦਾ ਫਿਰ ਬਾਅਦ ਦੇ ਵਿੱਚ ਉਹਨਾਂ ਦਾ ਕੋਈ ਝਗੜਾ ਝੁਗੜਾ ਹੋ ਗਿਆ ਉਹ ਇੱਧਰ ਧੋਖਿਆਂ ਦੀ ਡੇੜੀ ਦੇ ਕੋਲ ਆ ਗਿਆ ਸੀ ਉਹ ਜਾਲੇ ਤੋਂ ਥੋੜਾ ਚਿਰ ਪਹਿਲੇ ਉੱਥੇ ਆ ਗਿਆ ਸੀ ਅੱਛਾ ਤੁਹਾਡੀਆਂ ਜਿਹੜੀਆਂ ਜ਼ਮੀਨਾਂ ਨਾ ਜੀ ਤੇ ਘਰ ਆ ਹਾਂ ਉਹ ਬੰਦੇ ਆਏ ਠਾੜ ਚੱਕ ਲੀਲਾਂ ਤੋਂ ਜਿਨ੍ਹਾਂ ਨੂੰ ਮਿਲੀਆਂ ਆ ਤੇ ਦੂਜੇ ਆਏ ਆ 475 ਚੱਕ ਗਿੱਦੜ ਪਿੰਡੀ ਵਾਲੇ ਆਏ ਇੱਥੇ ਅੱਛਾ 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 ਇਹ ਸਾਡਾ ਉੱਥੇ ਘਰਾਂ ਵਾਲਾ ਖੂਹ ਸੀ ਤੇ ਇੱਕ ਤੇ ਇੱਕ ਸੀ ਦਸੌਂਗਾ ਆਹੋ ਉੱਥੇ ਨਾ ਨਵਾਂ ਖੂਹ ਸੀ ਤੇ ਘਰਾਂ ਵਾਲਾ ਖੂਹ ਤੇ ਇਹ ਨਾ ਖੂਹਾਂ ਦੇ ਦੋਵਾਂ ਥਾਂ ਤੇ ਸਾਡੀ ਉਹ ਰਕਬਾ ਸੀਗਾ ਆਪਣੇ ਜਿਹੜੇ ਰੈਕੋਰਡ ਨੂੰ ਜਾਂਦੇ ਸੀ ਨਾ ਰਾਹ ਜਾਂਦਾ ਸੀ ਹਾਂਜੀ ਹਾਂਜੀ ਟਿੱਬਿਆਂ ਦੇ ਸੀ ਨੇ ਹੁਣ ਤੇ ਪਤਾ ਨੀ ਉਦੋਂ ਟਿੱਬਿਆਂ ਦੇ ਨਾਲ ਉੱਥੇ ਉਸ ਪਾਸੇ ਸਾਡਾ ਖੂਹ ਦੇਖੋ ਜੀ ਗੱਲ ਸੁਣੋ ਪੈਸੇ ਵਾਲਾ ਖੂਹ ਇਹ ਜਿਹੜੇ ਬਾਰੀਏ ਹਾਂਜੀ ਜਿਹੜੇ ਬਾਰ ਚੋਂ ਆਏ ਨਾ ਜੀ ਉਹਨਾਂ ਨੇ ਆ ਕੇ ਟਿੱਬੇ ਕਰ ਦਿੱਤੇ ਸਾਫ ਅੱਛਾ ਟਿੱਬੇ ਸਾਫ ਕਰਦੇ ਆਏ ਸੀ ਤਾਂ ਟਿੱਬੇ ਉਹਨਾਂ ਨੇ ਆ ਕੇ ਸਾਫ ਕਰ ਦਿੱਤੇ ਤੇ ਜ਼ਮੀਨਾਂ ਦਿੱਤੀਆਂ ਹੁਣ ਬਣਾ ਸਿੱਧੇ ਕਰ ਲਏ ਤੁਹਾਡਾ ਪਿੰਡ ਦੇਖਣ ਨੂੰ ਜੀ ਨੀ ਕਰਦਾ ਜੀ ਮੇਰਾ ਤੇ ਬੜਾ ਹੀ ਜੀ ਕਰਦਾ ਮੈਂ ਦਿਲ ਕਰਦਾ ਵੀ ਉੱਡ ਕੇ ਆ ਜਾਵਾਂ ਉੱਥੇ ਹੁਣ ਮੇਰੇ ਬੇਬਸ ਹੋਏ ਆ ਉਮਰ ਦਾ ਤਕਾਲਾ ਵੀ ਹੈ ਉਹਨਾਂ ਦੇ ਤੁਸੀਂ ਹੁਣ ਹੁਸ਼ਿਆਰਪੁਰੋਂ ਐਡੀ ਦੂਰੋਂ ਆਏ ਹੋ ਤੇ ਇੱਥੇ ਸਾਰਿਆਂ ਨੂੰ ਮਿਲ ਕੇ ਜਾਣਾ ਮੇਰੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਹਿਣਾ ਜੀ ਜੀ ਠੀਕ ਹੈ ਕਰ ਉਹ ਕਿਰਪਾਲ ਸਿੰਘ ਦੀ ਉਹ ਕਿਰਪਾਲ ਸਿੰਘ ਦਾ ਪਰਿਵਾਰ ਜਿਹੜਾ ਸੀ ਨਾ ਉਹਨਾਂ ਦੇ ਨਾਨਕੇ ਵੀ ਤੇ ਸਾਡੇ ਵੀ ਇੱਕੋ ਥਾਂ ਸੀਗੇ ਇੱਕੋ ਘਰ ਨੇੜੇ ਰੈਕੋਟ ਔਰ ਮਹਿੰਦਰ ਸਿੰਘ ਜਿਹੜਾ ਨਾ ਕਿਰਪਾਲ ਦਾ ਮੁੰਡਾ ਸੀ ਵੱਡਾ ਮਹਿੰਦਰ ਸਿੰਘ ਤੇ ਉਹਨਾਂ ਦੀ ਵਾਲਦਾ ਤੇ ਸਾਡੀ ਵਾਲਦਾ ਦੋਵੇਂ ਭਸੇਲੀਆਂ ਸੀ ਬਾਬਰ ਗੁੱਜਰ ਹੋਣੀ ਕਿੱਥੇ ਰਹਿੰਦੇ ਆ ਜੀ ਉਹ ਮੇਰਾ ਭਤੀਜਾ ਯਾਰ ਮੇਰਾ ਬੇਟਾ ਹੈ ਮੈਂ ਸੰਤਾ ਸਿੰਘ ਕੋਲੇ ਦੇ ਵਿੱਚ ਸਾਡੇ ਨਾਲ ਹੀ ਰਹਿੰਦੇ ਆ ਹੁਣੇ ਇੱਥੋਂ ਮੇਰੇ ਕੋਲ ਉੱਠ ਕੇ ਗਿਆ ਨੱਥੂ ਮਦਰੇ ਦਾ ਮੁੰਡਾ ਬਮਾ ਜਿਉਂਦਾ ਹੋਵੇ ਉਹਨੂੰ ਰਿਸ਼ਤਾ ਕਰਾਇਆ ਸੀ ਰਸੂਲਪੁਰੋਂ ਨੱਥੂ ਮਦਰਾ ਸਾਹਮਣੇ ਸਾਡੇ ਨਾਲ ਆਦਰਾਂ ਨੂੰ ਸਾਹਮਣੇ ਬਿਲਕੁਲ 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 ਸਹੀ ਆ ਉਹ ਮੇਰਾ ਨਾਲ ਹੀ ਘਰ ਹੈ ਨੱਥੂ ਮਦਰ ਦੇ ਤਿੰਨ ਮੁੰਡੇ ਸੀ ਛੋਟੇ ਮੁੰਡੇ ਨੂੰ ਦੁੱਲੇ ਨੂੰ ਸਾਕ ਸਾਡੇ ਬੁੜੇ ਨੇ ਰਸੂਲਪੁਰੋਂ ਕਰਾਇਆ ਸੀ ਜੰਡੀ ਰਸੂਲਪੁਰੋਂ ਉੱਥੇ ਵੀ ਗੁੱਜਰ ਸੀਗੇ ਬਿਲਕੁਲ ਜੀ ਉਦੋਂ ਸਾਡੀਆਂ ਤੁਹਾਡੀਆਂ ਇੱਕ ਦੂਸਰੇ ਦੀਆਂ ਰੋਟੀਆਂ ਸੀਗਾ ਲੰਬੜਦਾਰ ਉਹਦੇ ਭਤੀਜੇ ਸੀਗੇ ਆਸ਼ਕਰ ਤੇ ਜਾਫਰ ਮਾਸਟਰ ਉਹਨਾਂ ਨੂੰ ਦੋਹਾਂ ਨੂੰ ਜਾਣ ਉਹ ਜਿਹੜਾ ਆਸ਼ਕਰ ਸੀ ਉਹ ਸਾਡੇ ਘਰ ਦੇ ਕੋਲੇ ਚਤਰ ਕੇ ਬੁੜੀ ਹੈ ਨਹੀਂ ਸੀ ਉੱਥੇ ਮੁੰਡਿਆਂ ਕੋਲੇ ਨਾਲ ਲਿਆ ਚ ਉੱਥੇ ਰੋਟੀ ਪਾਣੀ ਖਾ ਲੈਂਦਾ ਸੀ ਆਪਣਾ ਉਹ ਇੱਕ ਗੱਲ ਜਿਹੜੀ ਹੈ ਨਾ ਸਾਡੀ ਉਹ ਦਸਾਉਂਦੇ ਕਿ ਘਰ ਦੇ ਆ ਕੋਈ ਬੰਦਾ ਜਾਂ ਬੰਦਾ ਹੋਵੇ ਤੇ ਉਹਦੇ ਆਹ ਦੇ ਘਰ ਸਾਡੇ ਹੀ ਆ ਦੰਦਾ ਮੇਰੇ ਚਾਚੇ ਦੇ ਪੁੱਤ ਹੀ ਆ ਗੁੱਜਰ ਤੇਲੀ ਇਹਨਾਂ ਦੇ ਘਰੇ ਰਹਿੰਦਾ ਸੀਗਾ ਤੇਲੀਆਂ ਦੇ ਘਰ ਸੀਗੇ ਜਿੱਥੇ ਗੁਰਦੁਆਰਾ ਸਾਰੇ ਇਕੱਠੇ ਉੱਥੇ ਹੈਲੋ ਹਾਂਜੀ ਹਾਂਜੀ ਕੀ ਹਾਲ ਹੈ ਧੰਨਵਾਦ ਭਾਈ ਤੁਹਾਨੂੰ ਸਤਿ ਸ੍ਰੀ ਅਕਾਲ ਧੰਨਵਾਦ ਸਤਿ ਸ੍ਰੀ ਅਕਾਲ ਭਾਈ ਉਹ ਤੁਹਾਡੇ ਘਰ ਦਾ ਸਾਡੇ ਤੇ ਬੜਾ ਆਸਾਨ ਹੈ ਤੁਸੀਂ ਉਹ ਸਾਡੀ ਤੁਹਾਡੀ ਦਾਦੀ ਲੱਗਦੀ ਸੀ ਕਿ ਰਾਣੀ ਲੱਗਦੀ ਸੀ ਕੌਣ ਸੀ ਹਰਨਾਮ ਕੌਰ ਤੁਹਾਡੀ ਦਾਦੀ ਸੀ ਦਾਦੀ ਸੀ ਉਹ ਬਿਲਕੁਲ ਵੀ ਉਹਨੂੰ ਤੇ ਅਸੀਂ ਬੜੀਆਂ ਹੀ ਦੁਆਵਾਂ ਦਿੰਦੇ ਹਾਂ ਉਹ ਸਾਡੀ ਫੁੱਫੀ ਸੀ ਉਹ ਸਾਡੇ ਵਾਲਦ ਦੀ ਭੈਣ ਸੀ ਉਹਨੇ ਸਾਡੇ ਤੇ ਬੜਾ ਆਸਾਨ ਕੀਤਾ ਸੀ ਅੱਛਾ ਕਿਹਾ ਸੀ ਵੀ ਤੁਸੀਂ ਅੱਜ ਨਿਕਲ ਜਾਓ ਨਹੀਂ ਤੇ ਤੁਸੀਂ ਅੱਜ ਦੀ ਰਾਤ ਨਿਕਲ ਜਾਓ ਨਹੀਂ ਤੇ ਕੱਲ ਨੂੰ ਤੁਹਾਡੇ ਤੇ ਹਮਲਾ ਹੋ ਜਾਣਾ ਤੇ ਉਹਦੇ ਕਹਿਣ ਤੇ ਅਸੀਂ ਸਾਰਾ ਪਿੰਡ ਨਿਕਲ ਕੇ ਆਇਆ ਤੇ ਉਸ ਨੂੰ ਤੇ ਅਸੀਂ ਇੰਨਾ ਯਾਦ ਕਰਦੇ ਹਾਂ ਉਹ ਤੇ ਸਾਡੇ ਵਾਸਤੇ ਜੀਵਨ ਦਾ ਸਾਨੂੰ ਅਸੀਂ ਉਹਨਾਂ ਦੇ ਆਸਰੇ ਚ ਨਹੀਂ ਤੇ ਉਹ ਕਹਿੰਦੇ ਸੀ ਅੱਜ ਦਾ ਦਿਨ ਉਹ ਸਾਡੇ ਵਾਲਦ ਨੂੰ ਸੱਦ ਕੇ ਸਾਡੇ ਵਾਲਦ ਨੂੰ ਤੁਸੀਂ ਕਿਹੜੇ ਖਾਨਦਾਨ ਚੋਂ ਬੋਲ ਰਹੇ ਹੋ ਇੱਥੋਂ ਮੈਂ ਉਸ ਨੂੰ
ਅਸੀਂ ਜਾਣਦੇ ਮੇਰਾ ਚਾਚਾ ਉਹਦੇ ਨਾਲ ਭਰਤੀ ਰਿਹਾ ਜੀ ਸੂਬੇਦਾਰ ਨਾਲ। ਬਿਲਕੁਲ ਬਿਲਕੁਲ, ਉਹ ਤੁਹਾਡਾ ਚਾਚੇ ਦੀ ਖਬਰ ਦਿੱਤੀ ਸੀ ਜਦੋਂ 6 ਸਾਲ ਉਹਦੀ ਚਿੱਠੀ ਨਹੀਂ ਸੀ ਨਾ ਆਈ, ਤੇ ਫਿਰ ਮੇਰੇ ਵਾਲਦ ਨੇ ਦੱਸਿਆ ਸੀ ਤੂੰ ਫਿਕਰ ਨਾ ਕਰ, ਹਰਨਾਮ ਕੌਰ ਨੂੰ ਕਿਹਾ ਬਈ ਤੂੰ ਫਿਕਰ ਨਾ ਕਰ, ਉਹ ਹੈਗਾ, ਮੈਂ ਉਹਨੂੰ ਦੇਖਿਆ ਤੇ ਫਿਰ ਉਹਦੇ ਉਸੇ ਉਸੇ ਸਿਰੇ ਦੇ ਵਿੱਚ ਉਹਨੇ ਕਿਹਾ ਤੂੰ ਮੈਨੂੰ ਖੁਸ਼ਖਬਰੀ ਦਿੱਤੀ ਆ ਬੱਚੇ ਦੀ, ਮੈਂ ਤੇਰੇ ਤੇ ਇਹਸਾਨ ਕਰਦੀ ਆ, ਤੂੰ ਆਪਣੇ ਬੱਚਿਆਂ ਨੂੰ ਲੈ ਕੇ ਨਾ ਇੱਥੋਂ ਨਿਕਲ ਜਾ ਕਿਉਂਕਿ ਕੱਲ ਨੂੰ ਤੁਹਾਡੇ ਤੇ ਹਮਲਾ ਹੋ ਜਾਣਾ। ਠੀਕ ਆ ਜੀ, ਠੀਕ ਆ। ਹਰਨਾਮ ਕੌਰ ਨੇ ਹਾਂ ਠੀਕ ਆ, ਹਰਨਾਮ ਕੌਰ ਬੁੜੀ ਉਹਦਾ ਮੇਰਾ ਖਿਆਲ ਮੁੰਡਾ ਸੀ ਉਹ ਜਿਹੜਾ ਸਾਡੇ ਪਿਓ ਨਾਲ ਭਰਤੀ ਹੋਇਆ ਸੀ। ਉਹ ਅਸੀਂ ਦੂਏ ਖਾਨਦਾਨ ਚੋਂ ਆ, ਹੋਰ ਖਾਨਦਾਨ ਚੋਂ ਸੀ। ਅੱਛਾ ਅੱਛਾ ਅੱਛਾ, ਉਹ ਹਰਨਾਮ ਕੌਰ ਦੇ ਭਾਈ ਸਾਡੇ ਤੇ ਬੜਾ ਇਹਸਾਨ। ਜਿਹੜਾ ਸਾਡਾ ਕਿਹੜਾ ਤੇਲੀ ਕਹਿ ਰਹੇ ਹੋ? ਉਹ ਗੁੱਜਰ ਤੇਲੀ ਸੀ ਹੁੰਦਾ, ਦੁੱਲੀ ਹੋਣੀ ਅੱਲਾ ਦਿੱਤਾ ਮੋਚੀ, ਉਹ ਮੋਚੀ ਸੀ ਅੱਲਾ ਦਿੱਤਾ। ਹਾਂ ਬਾਬੂ ਹੋਣੀ ਉਹ ਸਾਰੇ ਮੀਆਂ ਚੱਲੋ ਬੈਠੇ ਚੀਚਾ ਬਦਰੀ ਤੋਂ ਅਗਲੇ ਪਾਸੇ। ਅੱਛਾ, ਚੱਲੋ ਬੈਠਾ ਰੁਕਣੇ ਕਾ ਉੱਥੇ ਸਾਰੇ। ਹਾਂ ਉੱਥੇ ਤੁਹਾਡੇ ਬਾਕੀ ਸਾਰੇ ਮੇਰੇ ਹੁਣ ਨਾਮ ਥੋੜੇ ਅੱਲਾ ਭੁੱਲ ਗਏ ਆ, ਉਹਨਾਂ ਦੇ ਘਰਾਂ ਦੇ ਨਾਲ ਘਰ ਹੁੰਦੇ ਸੀ ਸਾਹਮਣੇ, ਉਹਨਾਂ ਦੇ ਮੁੰਡੇ ਵੀ ਸਾਡੇ ਨਾਲ ਪੜ੍ਹਦੇ ਰਹੇ, ਨਾਂ ਵੀ ਭੁੱਲ ਗਏ। ਇੱਕ ਲਕਸ਼ਮਣ ਸਿੰਘ ਤੇ ਇੱਕ ਦਰਸ਼ਨ ਸਿੰਘ ਹੁੰਦਾ ਸੀ, ਉਹ ਪਿੰਡ ਦੇ ਵਿਚਾਲੇ ਜੇ ਘਰ ਸੀ ਉਹਨਾਂ ਦਾ। ਉਹ ਹੈਗੇ ਉਹ ਲਕਸ਼ਮਣ ਮਰ ਗਿਆ, ਲਕਸ਼ਮਣ ਮਰ ਗਿਆ, ਦਰਸ਼ਨ ਜੀ ਆਉਂਦਾ। ਦਰਸ਼ਨ ਜੀ ਜਾ, ਉਹਦਾ ਪਿਓ ਉਦੋਂ ਮਰ ਗਿਆ ਸੀ, ਉਹ ਮਾਂ ਨੇ ਮੇਰੇ ਖਿਆਲ ਪਾਲਿਆ ਸੀ। ਆਹੋ, ਬਾਬੂ ਜੀ ਕੇ ਬਾਜਦੇ ਸੀ ਕਾਲੇ ਕੇ ਨਰਾਇਣ ਸਿੰਘ ਕੇ। ਤੇਰੇ ਪਿੰਡ ਦਾ ਇੱਕ ਕਤਲ ਹੋ ਗਿਆ ਸੀ ਇੱਥੇ, ਬਾਬੂ ਮਾਰਤਾ ਸੀਗਾ ਭੇਡਾਂ ਚਾਰਦਾ। ਆਹੋ ਆਹੋ ਆਹੋ, ਬਿਲਕੁਲ ਬਿਲਕੁਲ ਮਾਰਤਾ ਸੀ, ਬਿਲਕੁਲ। ਜੇ ਤੂੰ ਆ ਕੇ ਦੇਖੇ ਨਾ ਤੇ ਬੁਰਜ ਦਾ ਨਕਸ਼ਾ ਬਦਲਿਆ ਪਿਆ, ਤੇਰੀ ਮਸੀਤ ਅਜੇ ਓਵੇਂ ਕਾਇਮ ਹੈ। ਅੱਛਾ, ਬੜੀ ਗੱਲ ਹੈ, ਬੜੀ ਗੱਲ ਹੈ। ਅਬਾਦਾਨੀ ਬਦਨਾ ਬਦਨਾ ਸੀ ਬਿਲਕੁਲ, ਉਹ ਮਸੀਤ ਦੇ ਸਾਹਮਣੇ ਰਹਿੰਦਾ ਹੁੰਦਾ ਸੀ। ਮੈਨੂੰ ਬੜੀ ਖੁਸ਼ੀ ਹੈ, ਤਲਵੰਡੀ ਪੜ੍ਹਨ ਜਾਂਦੇ ਹੁੰਦੇ ਸੀ ਆਪਸ ਵਿੱਚ ਇੱਕ ਦੂਸਰੇ ਨੂੰ ਯਾਰ, ਸਾਨੂੰ ਨਿੱਕੇ ਨਿੱਕੇ ਹੁੰਦੇ ਸੀ, ਅਸੀਂ ਕਿਤੇ ਗਲਤੀ ਨਾਲ ਹੱਥ ਲਾ ਦੇਣਾ ਤੇ ਉਹ ਸਾਨੂੰ ਜੀ ਸ਼ਿਕਾਇਤਾਂ ਲੱਗਣੀਆਂ, ਫਿਰ ਅਸੀਂ ਬੜਾ ਜੀ ਉਹ ਬੜੀ ਅਜੀਬ ਉਹ ਗਰੀਬ ਜ਼ਿੰਦਗੀ ਸੀ ਜੀ, ਬੜੇ ਮਜ਼ੇਦਾਰ ਜ਼ਿੰਦਗੀ ਸੀ, ਕੋਈ ਗੁੱਸਾ ਨਹੀਂ ਸੀ ਕਰਦਾ, ਕੋਈ ਕਿਸੇ ਨਾਲ ਧੋਖਾ ਨਹੀਂ ਸੀ, ਕੋਈ ਬੜੇ ਬੜੇ ਸੱਚੇ ਸੁੱਚੇ ਬੰਦੇ ਸੀ। ਅਸੀਂ ਤੀਆਂ ਦੇਖਣ ਜਾਂਦੇ ਹੁੰਦੇ ਸੀ ਉਦੋਂ, ਤੀਆਂ ਨਹੀਂ ਸੀ ਹੁੰਦੀਆਂ, ਸਾਉਣ ਦੇ ਮਹੀਨੇ ਸੀ। ਆਹੋ, ਇੱਧਰ ਉੱਚੇ ਖੂਚੇ ਲੱਗਦੀਆਂ ਹੁੰਦੀਆਂ ਸੀ, ਉੱਤੇ ਫੋਦੇ ਤਲਵੰਡੀ ਵਾਲੇ ਪਾਸੇ। ਹਾਂ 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 ਬਿਲਕੁਲ, ਤਲਵੰਡੀ ਵਾਲੇ ਪਾਸੇ ਪੀਂਘਾਂ ਪੈਂਦੀਆਂ ਹੁੰਦੀਆਂ। ਹਾਂ ਹਾਂ ਹਾਂ, ਕੁੜੀਆਂ ਨੇ ਝੁਕਣੀਆਂ, ਅਸੀਂ ਨਿੱਕੇ ਨਿੱਕੇ ਹੁੰਦੇ ਸੀ ਉਦੋਂ ਜਾਂਦੇ ਸੀ ਤੇ ਉੱਥੋਂ ਉਹਨਾਂ ਨੇ ਤੁਸੀਂ ਸਾਨੂੰ ਰੋਣੇ ਰਾਲੇ ਮਾਰਨੇ, ਅਸੀਂ ਤੁਹਾਨੂੰ ਮਾਰਨੇ, ਫਿਰ ਅਸੀਂ ਉੱਥੋਂ ਨਸ ਆਉਣਾ ਤੇ ਬੜਾ ਬੜਾ ਵਕਤ ਹੋਰ ਬੜਾ ਵਕਤ ਚੰਗਾ ਸੀ ਜੀ। ਤੇ ਉਹ ਮੈਂ ਤਾਂ ਤੇਰੇ ਮੁਸਲਮਾਨ ਜਿਹੜੇ ਇੱਥੋਂ ਗਏ ਮੈਂ ਤਾਂ ਬਹੁਤ ਬੰਦਿਆਂ ਦੇ ਨਾਂ ਜਾਣਦਾ, ਮੇਰੇ ਹਜੇ ਬਾ ਘਰ ਵੀ ਯਾਦ ਆ ਹਜੇ। ਅੱਛਾ, ਘਰਾਂ ਦੇ ਹਾਂ, ਘਰਾਂ ਦੇ ਵਿੱਚ ਉਦੋਂ ਸਾਰੇ ਇੱਕ ਦੂਸਰੇ ਦੇ ਆਉਣ ਜਾਣ ਅਮਲੀ ਹੁੰਦਾ ਸੀ, ਉਹ ਅਮਲੀ ਸੀ, ਅਮਲੀ ਸੀ ਸਾਡਾ ਚਾਚਾ ਇੱਕ, ਤੇ ਨਾਲ ਮੀਲਾ ਤੇ ਦੁੱਲਾ ਤੇ ਨੱਥੂ ਦੇ ਮੁੰਡੇ ਸੀ, ਬਸੂ ਦੀ ਔਲਾਦ ਹੈ ਉਹ ਦੁੱਲਾ ਹੁੰਦਾ ਜਿਹਨੂੰ ਜੈਨਾ ਕਾ ਦੁੱਲਾ ਕਹਿੰਦੇ ਸੀ। ਜੈਨਾ ਦਾ ਦੁੱਲਾ ਬਿਲਕੁਲ ਬਿਲਕੁਲ,
ਆਹੋ ਬਿਲਕੁਲ ਬਿਲਕੁਲ ਹੈ ਸੀ ਤਾਂ ਹਾਂ ਪਟਵਾਰੀ ਕੇ ਹੁੰਦੇ ਸੀ ਇਧਰ ਲੈ ਦੂਸਰੇ ਪਾਸੇ ਮੌਲਾ ਤੇ ਹੀਮਾ ਤੇ ਹੀਮਾ ਮੌਲਾ ਤੇ ਟੀਮਾ ਦਾ ਬਦਾਨ ਉਹ ਬਰਾਦਰੀ ਸੀ ਉਪਰਾਮ ਇੱਕ ਪੰਬਸ ਮਾਸਟਰ ਉਹ ਦੂਸਰੇ ਉਹ ਸੀਗੇ ਦਾਨੇ ਕੇ ਵੱਜਦੇ ਸੀ ਨਾ ਦਾਨੇ ਦਾਨੇ ਕੇ ਉਹ ਮਾਸਟਰ ਸੀ ਦਾਨੇ ਕੇ ਦੋ ਤਿੰਨ ਆਹੋ ਉੱਥੇ ਉਦੋਂ ਉਦੋਂ ਮਾਸਟਰ ਹੁੰਦਾ ਸੀ ਆਹੋ ਬਿਲਕੁਲ ਬਿਲਕੁਲ ਉਹਨਾਂ ਦਾ ਮੁੰਡਾ ਇੱਥੇ ਸਾਡੇ ਵਿਆਹਿਆ ਹੋਇਆ ਉਹਨਾਂ ਦਾ ਪੋਤੇ ਦਾ ਉਹਦਾ ਮੁੰਡਾ ਪੋਤਰੇ ਦਾ ਪੋਤਾ ਹੁੰਦਾ ਠੀਕ ਹੈ ਜੀ ਉਹ ਇੱਥੇ ਸਾਡੇ ਪਿੰਡ ਵਿਆਹਿਆ ਹੋਇਆ ਉਹ ਬੈਠੇ ਆ ਆਪਣਾ ਡਾਇਮੰਡ ਦੇ ਕੋਲ ਕੇਸਰ ਦਾ ਮੁੰਡਾ ਸੀ ਮੂਸਾ ਮਾਮੂ ਦੀਆਂ ਕੁੜੀਆਂ ਉਹਨਾਂ ਦੇ ਵਿਆਹੀਆਂ ਸੀ ਉਹ ਕਿੱਥੇ ਆ ਕੌਣ ਸੀ ਮਾਨਾ ਗੁਜਰਾਂ ਵਾਲੇ ਬੈਠੇ ਜਿੱਥੇ ਲੰਬਰਦਾਰ ਜਿੱਥੇ ਬੈਠਾ ਬੈਠੇ ਆ ਉਹ ਵੀ ਮਾਨਾ ਗੁਜਰ ਠੀਕ ਆ ਤੇ ਉਹ ਜਿਹੜਾ ਉਹ ਦੂਸਰਾ ਜਿਹੜਾ ਮਾਮੂ ਦਾ ਮੁੰਡਾ ਸੀ ਇੱਥੇ ਆ ਕੇ ਸਾਨੂੰ ਮਿਲ ਕੇ ਗਿਆ ਉਹਨਾਂ ਦੀ ਭੈਣ ਸੀ ਦਲੀਜ ਸਾਡੇ ਕੋਲ ਆ ਸਾਰਾ ਤੇਰਾ ਸਾਰਾ ਦੇਖ ਕੇ ਗਿਆ ਘਰ ਕਰੋ ਸਭ ਕੁਛ ਠੀਕ ਆ ਦੂਰ ਹੋ ਗਏ ਅਸੀਂ ਤੇ ਤੁਹਾਡੇ ਗੁਰੂ ਨਾਨਕ ਸਾਹਿਬ ਦੇ ਸਿਰੇ ਚ ਨਨਕਾਣਾ ਸਾਹਿਬ ਨਨਕਾਣਾ ਸਾਹਿਬ ਕੋਲ ਬੈਠੇ ਠੀਕ ਆ ਰਾਜੋਵਾਲੇ ਦਾ ਉਹ ਸਿੱਖ ਫਿਰ ਮੈਨੂੰ ਮਿਲਿਆ ਉਹ ਬੜਾ ਖੁਸ਼ ਹੋਇਆ ਠੀਕ ਆ ਅਸੀਂ ਤਾਂ ਬਹੁਤ ਹੀ ਨੇੜੇ ਨੇੜੇ ਸੀ ਉਹ ਜਾਣਦਾ ਸਾਡੇ ਪਿੰਡ ਨੂੰ ਚੰਗੀ ਤਰ੍ਹਾਂ ਦੱਸਿਆ ਉਹਨੇ ਫਿਰ ਮੈਨੂੰ ਐਸਰਾ ਬੜੇ ਬੜੇ ਲੋਕ ਉੱਥੇ ਵੱਸਦੇ ਆ ਜੀ ਹੁਣ ਤੇ ਉੱਥੇ ਨਹਿਰਾਂ ਨਿਕਲ ਗਈਆਂ ਲੋਕ ਬੜੇ ਠੀਕ ਠਾਕ ਟਿੱਬੇ ਟੁੱਬੇ ਬੇਬਾਦ ਹੋ ਗਏ ਦਸਾਉਂਦੇ ਕੇ ਘਰ ਉਹ ਮੈਂ ਦਸਾਉਂਦਾ ਸੁਣਦਾ ਪੜੋਤਾ ਬੋਲ ਰਿਹਾ ਮਾਸ਼ਾਅੱਲਾ ਤੁਹਾਡੀ ਦਾਦੀ ਨੇ ਸਾਡੇ ਤੇ ਬੜੇ ਆਸਾਨ ਕੀਤੇ ਸਾਨੂੰ ਬਚਾ ਲਿਆ ਪੂਰੇ ਪਿੰਡ ਨੂੰ ਬਚਾਇਆ ਤੁਹਾਡੀ ਦਾਦੀ ਨੇ ਬਚਾਇਆ ਸੀ ਤੁਹਾਨੂੰ ਇਹ ਗੱਲ ਦਾ ਪਤਾ ਨਹੀਂ ਹੈ ਪਤਾ ਮੈਨੂੰ ਇੱਥੇ ਜਿੱਦਣ ਤੁਸੀਂ ਇੱਥੋਂ ਰਾਤ ਨੂੰ ਨਿਕਲੇ ਹੋ ਨਾ ਜਿਸ ਉਸ ਦਿਨ ਸਿਮਿਆਨੀ ਦੇ ਪਾਸੇ ਸਾਡੇ ਘਰ ਦੇ ਕੋਲ ਗੱਡੇ ਰਹੇ ਆ ਅਸੀਂ ਰੋਟੀਆਂ ਖਵਾਈਆਂ ਸੀ ਉਦੋਂ ਅਸੀਂ ਕਿਰਪਾਲ ਸਿੰਘ ਦੀ ਹਵੇਲੀ ਦੇ ਸਾਹਮਣੇ ਰਾਤ ਕੱਟੀ ਕਿਰਪਾਲ ਸਿੰਘ ਦੀ ਸਾਡਾ ਸਮਾਨ ਵੀ ਕਿਰਪਾਲ ਸਿੰਘ ਕੇ ਜਿਹੜੇ ਨਾ ਰੈਕੋਰਡ ਚੜ ਕੇ ਆਇਆ ਸੀ ਉਹਨਾਂ ਦਾ ਮੁੰਡਾ ਸਾਰੇ ਨਾਲੋਂ ਛੋਟਾ ਕਿਰਪਾਲ ਸਿੰਘ ਦਾ ਜਿਹੜਾ ਸੀ ਉਹ ਦਲਜੀਤ ਸਿੰਘ ਸੀ ਮਲਕੀਤ ਉਹ ਸਾਡਾ ਸਮਾਨ ਲੈ ਗੁਲਮੀਤ ਹਾਂ ਗੁਲਮੀਤ ਉਹ ਸਾਡਾ ਸਮਾਨ ਛੱਡ ਕੇ ਆਇਆ ਸੀ ਉੱਥੇ ਰਾਏਕੋਟ ਗੱਡੇ ਤੇ ਉਹ ਫਿਰ ਗੱਡੇ ਤੇ ਫਿਰ ਉਹ ਉੱਥੋਂ ਫਿਰ ਗੱਡੇ ਤੋਂ ਉਹਨੂੰ ਫਿਰ ਛੱਡ ਕੇ ਅੰਬਾ ਜੀ ਫਿਰ ਸਾਡੇ ਵਾਲਦ ਸਾਹਿਬ ਫਿਰ ਇੱਥੇ ਲੈ ਕੇ ਆਏ ਉਹਨਾਂ ਨੂੰ ਕੈਂਪ ਤੋਂ ਬਾਹਰ ਕੱਢਿਆ ਉਹਨੂੰ ਉੱਥੇ ਆਬਾਦੀ ਸਿੱਖਾਂ ਦੀ ਸੀ ਸਾਡੇ ਤੇ ਬੜਾ ਆਸਾਨ ਹੈ ਵੀ ਤੁਹਾਡਾ ਦੱਸੋਗੇ ਕਾ ਤੇ ਅਸੀਂ ਬੜੇ ਦੇਰ ਦੇ ਨਹੀਂ ਸਕਦੇ ਤੇ ਤੁਹਾਡਾ ਅਸੀਂ ਸਾਡੀ ਫੁੱਫੀ ਬੂਆ ਸਾਡੀ ਹਰਨਾਮ ਕੌਰ ਅਸੀਂ ਤੇ ਉਹਦੀ ਸੁਰਗ ਨੂੰ ਸੁਰਗ ਪਹੁੰਚਾਵੇ ਵੱਡਾ ਮਕਾਨ ਸੁਰਗ ਦੇਵੇ ਉਹਨੂੰ ਬਈ ਉਹਨੇ ਸਾਡਾ ਪਿੰਡ ਬਚਾ ਲਿਆ ਭਾਈ ਉਸ ਪਿੰਡ ਨੂੰ
श्याम कौर सी ओहदा नाम दा सर साडी जिहड़ी दादी सी ना ओहदा श्याम कौर सी नाम बीबी केड़े पिंड दी सी दस दो मन केड़ी बूढ़ी साडी ओह तां लोपो दी सी आपणे की कहंदे सी जिहड़ा साडे प्यो नाल भर्ती होया सी नाजर सी की नाम दसदे सी साडे नाजर दी मां सी ਕਿਰਪਾਲ ਸਿੰਘ ਨੇ ਵੀ ਸਾਨੂੰ ਸਮਾਨ ਸਮੂਨ ਸਾਲਾ ਸਾਰਾ ਜਿਹੜਾ ਕੈਂਪ ਚ ਜਿੰਨਾ ਜਿਹੜਾ ਚੁੱਕਿਆ ਜਾਂਦਾ ਸੀ ਉਹ ਲਿਆਂਦਾ ਬਾਕੀ ਫਿਰ ਕੈਂਪ ਚ ਛੱਡ ਆਏ ਸੀ ਅਸੀਂ ਸਭ ਕੁਛ ਬੱਚੇ ਬੁੱਚੇ ਬੁੱਢੇ ਹੋਰਾਂ ਨੂੰ ਬਿਠਾ ਕੇ ਜਰੂਰੀ ਜਰੂਰੀ ਇੱਕ ਦੋ ਬਕਸੇ ਲੈ ਕੇ ਉਹ ਫਿਰ ਅਸੀਂ ਉਹਦੇ ਚੜ ਕੇ ਗੰਡਾ ਸਿੰਘ ਆ ਕੇ ਪਹੁੰਚੇ ਗੰਡਾ ਸਿੰਘ ਉਹ ਫਿਰ ਅਸੀਂ ਕਸੂਰ ਆ ਗਏ ਤੇ ਉੱਥੋਂ ਫਿਰ ਅੱਗੇ ਸਾਰਾ ਪਾਕਿਸਤਾਨ ਹੀ ਸੀਗਾ ਠੀਕ ਆ ਠੀਕ ਆ ਮੇਰੇ ਭੁੱਲ ਗਿਆ ਮੇਰੇ ਨਾਲ ਚੱਖੜ ਹੈ ਚੱਖੜ ਸਿੰਘ ਹੈ ਸਾਡੇ ਪਿੰਡੋ ਬੰਦੇ ਆਉਂਦੇ ਰਹਿੰਦੇ ਆ ਨੰਬਰਦਾਰ ਛੱਤਰ ਕੇ ਕਈ ਵਾਰੀ ਆਏ ਆ ਠੀਕ ਆ ਜੇ ਅਸੀਂ ਆਏ ਇੱਥੇ ਸਾਡੇ ਕੋਲ ਇੱਕ ਬੰਦਾ ਇੱਕ ਹਾਂਜੀ ਇੱਕ ਬੰਦਾ ਬੈਠਾ ਸਾਡੇ ਕੋਲ ਜੇ ਉਹ ਆਇਆ ਤਾਂ ਤੁਹਾਨੂੰ ਜ਼ਰੂਰ ਮਿਲੂਗਾ ਉਹ ਬਿਲਕੁਲ ਜਨਾਬ ਉਹਨੂੰ ਕਿਹਾ ਸਾਡੇ ਕੋਲ ਜ਼ਰੂਰ ਆਵੇ ਉਹ ਫਿਰ ਅਸੀਂ ਉਹਨੂੰ ਮਿਲੀਏ ਤਾਂ ਕਿ ਫਿਰ ਉਹਨਾਂ ਕੋਲ ਬਹਿ ਕੇ ਰਾਤਾਂ ਬਹਿ ਕੇ ਗੱਪ ਸ਼ਪ ਲਾਵਾਂਗੇ ਅੱਛਾ ਜੀ ਅੱਛਾ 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 ਚੰਗਾ ਜੀ ਤੁਹਾਡੇ ਮਾਸ਼ਾਅੱਲਾ ਉਹ ਤਾਵੇਂ ਸਾਹਿਬ ਤੁਸੀਂ ਤਾਂ ਕਿੰਨੀ ਤਕਲੀਫ ਕਰਕੇ ਸਾਨੂੰ ਇਹ ਸਾਨੂੰ ਖੁਸ਼ੀ ਦਵਾਈ ਹੈ ਕੋਈ ਸਾਨੂੰ ਤਾਂ ਅਸੀਂ ਤਾਂ ਤੁਹਾਡੇ ਵਾਸਤੇ ਬੜੇ ਦੁਆਗੋ ਆ ਥੈਂਕ ਯੂ ਜੀ।